ओके वाहिगुरू जी का खालसा वाहिगुरू जी की फतेह। ਇਹ ਅੱਜ ਆਪਣਾ ਲਾਸਟ ਸੈਸ਼ਨ ਹੈਗਾ ਔਨ ਮਾਡਰਨ ਹਿਸਟਰੀ ਤੇ ਮੈਨੂੰ ਆਪਣੀ ਤਸੱਲੀ ਸੀ ਐਕਚੁਅਲੀ ਕਰਨੀ ਸੀਗੀ। ਠੀਕ ਹੈ, ਤੇ ਮੈਂ ਡਿਸਕਸ ਕਰਨੇ ਸੀਗੇ ਤੁਹਾਡੇ ਨਾਲ PYQs ਜਿਹੜੇ ਪਿੱਛੇ ਪੁੱਛੇ ਗਏ ਹੈ ਫਰੋਮ 1939 ਟੂ 47 ਤੇ ਇੱਕ ਵਾਰ ਆਪਣਾ ਵੀ ਵੈਲੀਡੇਸ਼ਨ ਹੋ ਜਾਂਦੀ ਹੈ ਕਿ ਜੋ ਆਪਾਂ ਹੁਣ ਤੱਕ ਪੜ੍ਹਿਆ ਹੈਗਾ ਉਸ ਦੇ ਨਾਲ ਆਪਾਂ ਕੁਐਸਚਨ ਕਰ ਪਾ ਰਹੇ ਕਿ ਨਹੀਂ ਕਰ ਪਾ ਰਹੇ ਜਿਹੜੇ ਪਿਛਲੇ ਸਾਲਾਂ 'ਚ ਪੁੱਛੇ ਗਏ ਹੈ। ਠੀਕ ਹੈ, ਚਲੋ ਤੇ ਇਹ ਸਾਡਾ ਅੱਜ ਦਾ ਆਬਜੈਕਟਿਵ ਹੈਗਾ ਐਂਡ ਕੱਲ ਤੋਂ ਆਪਾਂ ਫਿਰ ਏਂਸ਼ੀਅੰਟ ਹਿਸਟਰੀ ਕਰ ਲਾਂਗੇ। ਠੀਕ ਹੈ, ਜਦ ਆਪਾਂ ਪੋਲ ਕੀਤਾ ਸੀਗਾ ਟੈਲੀਗ੍ਰਾਮ ਦੇ ਉੱਤੇ ਤੇ ਤੁਹਾਡਾ ਵਿਊ ਪੁਆਇੰਟ ਸੀਗਾ ਕਿ ਆਪਾਂ ਮਾਡਰਨ ਹਿਸਟਰੀ ਐਂਡ ਏਂਸ਼ੀਅੰਟ ਹਿਸਟਰੀ। ਠੀਕ ਹੈ, ਤੇ ਫਿਰ ਆਪਾਂ ਏਂਸ਼ੀਅੰਟ ਹਿਸਟਰੀ ਕਰ ਲਾਂਗੇ। ਏਂਸ਼ੀਅੰਟ ਹਿਸਟਰੀ ਤੋਂ ਬਾਅਦ ਆਪਾਂ ਮੈਡੀਵਲ ਹਿਸਟਰੀ ਤੇ ਫੋਕਸ ਕਰਾਂਗੇ। ਠੀਕ ਹੈ, ਤੇ ਸਾਡਾ ਇਹ ਆਬਜੈਕਟਿਵ ਰਹੇਗਾ। ਓਕੇ, ਹੁਣ ਅੱਗੇ ਜਾਣ ਤੋਂ ਪਹਿਲਾਂ ਆਪਣਾ ਆਰੰਭ ਬੈਚ ਹੈਗਾ ਜਿਹੜਾ ਅੱਜ ਲਾਈਵ ਹੋ ਰਿਹਾ ਹੈਗਾ 23rd ਆਫ ਅਗਸਤ ਅੱਜ ਲਾਈਵ ਹੋ ਰਿਹਾ ਹੈਗਾ। ਠੀਕ ਹੈ, ਆਰੰਭ ਬੈਚ ਇਹ ਸਾਡਾ ਫਾਊਂਡੇਸ਼ਨ ਬੈਚ ਹੈਗਾ ਜਿਹਦੇ ਵਿੱਚ ਪ੍ਰੀਲਿਮਸ ਮੇਨਸ ਇੰਟਰਵਿਊ ਦੀ ਇੰਟੀਗ੍ਰੇਟਿਡ ਅਪਰੋਚ ਕੀਤੀ ਜਾਂਦੀ ਹੈ। ਠੀਕ ਹੈ, ਉਸ ਦੀ ਇੰਟੀਗ੍ਰੇਟਿਡ ਅਪਰੋਚ ਵਿੱਚ ਆਪਾਂ ਪ੍ਰਿਪੇਅਰ ਕਰਦੇ ਹੈਗੇ ਆ। ਵਧੀਆ ਇਨੀਸ਼ੀਏਟਿਵ ਹੈਗਾ। ਇਸ ਦੇ ਵਿੱਚ ਤੁਹਾਨੂੰ ਯੂ ਗੈਟ ਬੋਥ ਦ ਮਤਲਬ ਸ਼ੁਰੂ ਤੇ ਇਹ ਸਟਾਰਟਿੰਗ ਵਿੱਚ ਹੀ ਤੁਹਾਡਾ ਮੇਨਸ ਦੇ ਨਾਲ ਫੋਕਸ ਹੋ ਜਾਂਦਾ ਹੈ ਤੇ ਇਹ ਚੀਜ਼ ਇੰਪੋਰਟੈਂਟ ਹੈਗੀ ਹੈ, ਬੜੀ ਇੰਪੋਰਟੈਂਟ ਹੈਗੀ ਹੈ ਜੋ ਨਿਗਲੈਕਟ ਕੀਤੀ ਜਾਂਦੀ ਹੈ। ਠੀਕ ਹੈ, ਜਿਹੜੀ ਚੀਜ਼ PCS ਨੂੰ PCS ਬਣਾਉਂਦੀ ਹੈਗੀ ਹੈ, ਠੀਕ ਹੈ, ਜੋ ਇਸ ਨੂੰ ਬਣਾਉਂਦੀ ਹੈਗੀ ਉਹ ਮੇਨਸ ਹੈਗਾ। ਬਾਕੀ ਤੇ ਫਿਰ ਕੋਈ ਵੀ ਐਗਜ਼ਾਮ ਹੈਗਾ PSSB ਜਾਂ ਕੋਈ ਵੀ ਐਗਜ਼ਾਮ ਹੈਗਾ, ਇਹ ਚੀਜ਼ ਉਸ ਨੂੰ ਡਿਸਟਿੰਗੁਇਸ਼ ਕਰਦੀ ਹੈਗੀ ਤੇ ਜੇ ਤੁਸੀਂ ਇਸ ਦੀ ਤਿਆਰੀ ਨਾ ਕਰੋ ਫਿਰ ਤੁਹਾਡੀ ਤਿਆਰੀ ਖੋਖਲੀ ਹੈਗੀ ਹੈ, ਕੋਈ ਫਾਇਦਾ ਨਹੀਂ ਹੋਗਾ ਉਸ ਦਾ। ਓਕੇ, ਠੀਕ ਹੈ, ਤੇ ਆ ਹੈਗਾ ਫਿਰ ਸਾਡਾ ਹੁਣ ਜਿਹੜੀ ਸਾਈਕਲ ਹੈਗੀ ਉਸ ਦਾ ਇੱਕ ਰਿਵੀਜ਼ਨ ਬੈਚ ਚੱਲ ਰਿਹਾ ਹੈਗਾ। ਠੀਕ ਹੈ, ਤੋਂ ਪ੍ਰੀਲਿਮਸ ਰਿਵੀਜ਼ਨ ਬੈਚ ਤੇ ਜੇ ਤੁਸੀਂ ਆਪਣੀ ਫਾਸਟ ਟਰੈਕ ਬੇਸਿਸ ਤੇ ਪ੍ਰਿਪੇਅਰ ਕਰਨਾ ਹੈਗਾ, ਤੁਹਾਨੂੰ ਲੱਗ ਰਿਹਾ ਕੁਝ ਕਮੀ ਪੇਸ਼ੀ ਹੈਗੀ ਹੈ, ਕੁਝ ਘੱਟ ਹੈਗਾ ਤੁਹਾਡਾ, ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਓਕੇ, ਹੁਣ ਆ ਜਾਓ ਪਹਿਲੇ ਕੁਐਸਚਨ ਤੇ। ठीक है, with reference to 8th of August 1942 in Indian history, which of the following statements is correct? ठीक है, which of the following statements is correct with reference to 8th of August 1942 in Indian history? ठीक है, 8th ਅਗਸਤ ਨੂੰ ਕੀ ਹੋਇਆ ਸੀਗਾ? ਅਗਸਤ ਕ੍ਰਾਂਤੀ ਹੈ ਨਾ ਨਾਮ, ਵੈਸੇ ਸਲੋਗਨ ਹੈਗਾ ਮੈਮੋਰੇਬਲ, ਮੈਮੋਰਾਈਜ਼ ਕਰ ਸਕਦੇ ਆਪਾਂ। ਸਲੋਗਨ ਹੈਗਾ ਰਿਮੈਂਬਰੇਬਲ ਹੈਗਾ ਥੋੜਾ ਜਿਹਾ। ਓਕੇ, so quit India resolution was adopted, Viceroy's Executive Council was expanded, Congress ministries resigned in 7 provinces, and Cripps proposed an Indian Union with full dominion status. ठीक है, ਤੇ ਦੇਖੋ ਕ੍ਰਿਪਸ ਮਿਸ਼ਨ ਕਰਕੇ ਇਹ ਚੀਜ਼ ਹੋਈ ਸੀ, ਕੁਇਟ ਇੰਡੀਆ ਮੂਵਮੈਂਟ ਹੋਇਆ ਸੀਗਾ। ਠੀਕ ਹੈ, ਉਹਦੇ ਕਰਕੇ ਹੋਇਆ ਸੀਗਾ, ਉਹ 1942 ਚ ਹੀ ਆਇਆ ਸੀ। ਪਰ ਮੈਂ ਅਗਸਤ ਕ੍ਰਾਂਤੀ ਦੀ ਗੱਲ ਕੀਤੀ, ਕ੍ਰਾਂਤੀ ਕੀ ਹੁੰਦਾ? ਰੈਵੋਲੂਸ਼ਨ। ਠੀਕ ਹੈ, so basically it is this resolution was adopted. ਵਾਈਸਰॉय ਦੀ ਐਗਜ਼ੀਕਿਊਟਿਵ ਕਾਉਂਸਲ ਇਹ ਨਹੀਂ ਹੈਗਾ ਆਨਸਰ। ਠੀਕ ਹੈ, ਟੂ ਇਨਕਲੂਡ ਮੋਰ ਆਨਸਰ ਮੋਰ ਪੀਪਲ ਇਹ ਨਹੀਂ ਹੈਗਾ, ਮੋਰ ਇੰਡੀਅਨਸ ਆ ਨਹੀਂ ਹੈਗਾ। ਡੈਜ਼ਿਗਨੇਸ਼ਨ ਇਹ ਵਰਲਡ ਵਾਰ ਤੋਂ ਬਾਅਦ, ਵਰਲਡ ਵਾਰ 2 ਜਦ ਸ਼ੁਰੂ ਹੋਇਆ ਸੀਗਾ ਤਦ ਦਿੱਤੀ ਗਈ ਸੀਗੀ। ਓਕੇ, ਠੀਕ ਹੈ, ਤੇ ਪਹਿਲਾਂ ਤੁਹਾਡਾ ਆ ਹੈਗਾ। ਠੀਕ ਹੈ, ਸੋ ਜਿਹੜਾ ਕੁਇਟ ਇੰਡੀਆ ਵਾਲਾ ਹੈਗਾ ਉਹ ਤੁਹਾਡਾ ਆਨਸਰ ਹੈਗਾ ਆਪਸ਼ਨ ਏ। ਤੇ ਗੋਵਲੀਆ ਟੈਂਕ ਮੈਦਾਨ, ਠੀਕ ਹੈ, ਗੋਵਲੀਆ ਟੈਂਕ ਖੁੱਲਾ ਮੈਦਾਨ ਹੈ, ਬਸ ਸਿੰਪਲ ਜੀ ਗੱਲ ਹੈਗੀ ਹੈ। ਉੱਥੇ ਹੋਇਆ ਸੀਗਾ ਆਲ ਇੰਡੀਆ ਕਾਂਗਰਸ ਕਮੇਟੀ, ਇਹਨਾਂ ਨੇ ਆਪਣੀ ਰੈਜ਼ੋਲੂਸ਼ਨ ਪਾਸ ਕੀਤੀ ਸੀਗੀ ਕਿ ਬ੍ਰਿਟਿਸ਼ ਨੂੰ ਭਜਾਓ ਬਾਹਰ, ਇਮੀਡੀਏਟ ਐਂਡ ਆਫ ਦ ਬ੍ਰਿਟਿਸ਼ ਰੂਲ ਇਨ ਇੰਡੀਆ। ਅਗਲੇ ਦਿਨ ਗਾਂਧੀ ਜੀ ਕਹਿੰਦੇ ਡੂ ਔਰ ਡਾਈ। ਠੀਕ ਹੈ, ਤੇ 9th ਆਫ ਅਗਸਤ ਨੂੰ ਡੂ ਔਰ ਡਾਈ ਕਿਹਾ ਸੀਗਾ। 8th ਅਗਸਤ ਨੂੰ ਰੈਜ਼ੋਲੂਸ਼ਨ ਕਾਂਗਰਸ ਵੱਲੋਂ ਸੀਗੀ ਫॉर क्विट इंडिया मूवमेंट। ठीक है, वाइसरॉय एग्जीक्यूटिव काउंसिल की एक्सपेंशन होगी विद मोर इंडियंस, ए एसोसिएटेड हैगा विद ऑगस्ट ऑफर। ठीक है, दिस इज एसोसिएटेड विद ऑगस्ट ऑफर ऑफ 1940। 1942 ਨਾਲ ਨਹੀਂ ਹੈਗਾ। ਹਾਂ, ਤੁਸੀਂ ਉਸ ਦੇ ਨਾਲ ਕਰ ਸਕਦੇ ਹੋ ਕਿ ਵੀ ਕ੍ਰਿਪਸ ਨੇ ਕਿਹਾ ਸੀਗਾ। ਕ੍ਰਿਪਸ ਨੇ ਬੇਸਿਕਲੀ ਉਹੀ ਕਿਹਾ ਸੀਗਾ ਜੋ ਆਗਸਟ ਆਫਰ ਵਿੱਚ ਦੱਸਿਆ ਗਿਆ ਸੀਗਾ। ਠੀਕ ਹੈ, ਲਿੰਦਤ ਗੋ ਵੱਲੋਂ ਜਿਹੜਾ ਵਾਈਸਰॉय ਸੀਗਾ ਉਸ ਤੇ ਕਿਹਾ ਗਿਆ ਸੀਗਾ, ਸੇਮ ਚੀਜ਼ ਰਿਪੀਟ ਕੀਤੀ ਗਈ ਸੀ। ਠੀਕ ਹੈ, ਤੇ ਆਗਸਟ ਆਫਰ ਵਿੱਚ ਗੱਲ ਕੀਤੀ ਗਈ ਸੀ ਟੂ ਐਕਸਪੈਂਡ ਮੋਰ, ਟੂ ਬ੍ਰਿੰਗ ਮੋਰ ਇੰਡੀਅਨਸ। ਠੀਕ ਹੈ, ਔਰ ਉਹ ਵੀ ਪ੍ਰਪੋਜ਼ਲ ਸੀਗਾ। ਠੀਕ ਹੈ, ਉਹ ਵੀ ਪ੍ਰਪੋਜ਼ਲ ਸੀਗਾ। ਓਕੇ, कांग्रेस मिनिस्ट्रीज रिजाइंड, क्रिप्स प्रपोज्ड एन मिशन। ठीक है, अच्छा क्रिप्स मिशन हैगा मार्च 1942। नेक्स्ट क्वेश्चन, इन द कंटेक्स्ट ऑफ कॉलोनियल इंडिया, ठीक है, शाह नवाज खान
प्रेम कुमार सेगल एंड गुरबख्श सिंह ढिल्लों आर रिमेंबर्ड एज कौन सी के ये तीन जने शाहनवाज खान प्रेम कुमार सेगल एंड गुरबख्श सिंह ढिल्लों ठीक है ठीक है ओके ਸੋ ਦੇ ਆਰ ਇਹਨਾਂ ਦਾ ਆਈਐਨਏ ਟ੍ਰਾਇਲ ਹੋ ਰਿਹਾ ਸੀ ਪਬਲਿਕ ਟ੍ਰਾਇਲ ਹੋ ਰਿਹਾ ਸੀਗਾ ਠੀਕ ਹੈ ਆਈਐਨਏ ਵਿੱਚ ਇੰਡੀਅਨ ਨੈਸ਼ਨਲ ਆਰਮੀ ਦਾ ਟ੍ਰਾਇਲ ਹੋ ਰਿਹਾ ਸੀਗਾ ਸੋ ਦੇ ਵਰ ਆਫੀਸਰਸ ਆਫ ਦੀ ਇੰਡੀਅਨ ਨੈਸ਼ਨਲ ਆਰਮੀ ਠੀਕ ਹੈ ਆਫੀਸਰਸ ਆਫ ਦੀ ਇੰਡੀਅਨ ਨੈਸ਼ਨਲ ਆਰਮੀ ਲੀਡਰਸ ਆਫ ਸਵਦੇਸ਼ੀ ਐਂਡ ਬਾਇਕਾਟ ਨਹੀਂ ਸੀਗੇ ਠੀਕ ਹੈ ਤੁਹਾਨੂੰ ਪਤਾ ਹੈ ਕੌਣ ਸੀਗੇ ਸਵਦੇਸ਼ੀ ਤੇ ਬਾਇਕਾਟ ਦੇ ਤਿਲਕ ਲਾਲਾ ਲਾਜਪਤ ਰਾਏ ਪੁਰਾਣੇ ਜਿਹੜੇ ਲੀਡਰ ਸੀਗੇ ਐਕਸਟ੍ਰੀਮਿਸਟ ਲੀਡਰ ਉਹ ਸੀਗੇ ਠੀਕ ਹੈ ਮੈਂਬਰਸ ਆਫ ਦ ਇੰਟਰਮ ਗਵਰਨਮੈਂਟ ਮੈਂ ਹੁਣੇ ਦਿਖਾ ਦਿੰਦਾ ਕੌਣ ਕੌਣ ਸੀਗੇ ਮੈਂਬਰਸ ਆਫ ਦ ਡਰਾਫਟਿੰਗ ਕਮੇਟੀ ਹੁਣੇ ਸ਼ੋਕੇਸ ਕਰ ਦਿੰਦੇ ਆ ਵੈਸੇ ਤਾਂ ਤੁਸੀਂ ਪੜ੍ਹਨਾ ਹੀ ਹੈਗਾ ਪੋਲਿਟੀ ਵਿੱਚ ਠੀਕ ਹੈ ਤੇ ਕਾਂਗਰਸ ਐਂਡ ਦ ਮੁਸਲਿਮ ਲੀਗ ਯੂਨਾਈਟਿਡ ਟ੍ਰਾਇਲ ਸੀਗੇ ਇਹਨਾਂ ਦੇ ਆਫੀਸਰਸ ਆਫ ਦੀ ਇੰਡੀਅਨ ਨੈਸ਼ਨਲ ਆਰਮੀ ਠੀਕ ਹੈ ਤੇ ਰੈਡ ਫੋਰਟ ਵਿੱਚ ਹੋ ਰਿਹਾ ਸੀਗਾ ਇਨ 1945 ਠੀਕ ਹੈ ਮੈਂਬਰਸ ਆਫ ਦੀ ਇੰਟਰਿਮ ਗਵਰਨਮੈਂਟ ਜਿਹੜੀ 1946 ਵਿੱਚ ਆਈ ਸੀਗੀ ਇੰਟਰਿਮ ਗਵਰਨਮੈਂਟ 1946 ਵਿੱਚ ਆਈ ਸੀਗੀ ਉਸ ਦੇ ਕੀ ਮੈਂਬਰ ਸੀਗੇ ਜਵਾਹਰ ਲਾਲ ਨਹਿਰੂ ਵਾਈਸ ਪ੍ਰੈਜ਼ੀਡੈਂਟ ਆਫ ਦੀ ਐਗਜ਼ੀਕਿਊਟਿਵ ਕਾਉਂਸਲ ਸਰਦਾਰ ਵੱਲਭ ਭਾਈ ਪਟੇਲ ਹੋਮ ਅਫੇਅਰਸ ठीक है मेनली होम अफेयर्स राजेंद्र प्रसाद फूड एंड एग्रीकल्चर एंड लियाकत अली खान ठीक है फाइनेंस ये मुस्लिम लीग के रिप्रेजेंटेटिव सीगे ठीक है मिनिस्टर फॉर फाइनेंस फिर मेंबर्स ऑफ द ड्राफ्टिंग कमेटी इन द कॉन्स्टिट्यूएंट असेंबली जिन्होंने कॉन्स्टिट्यूशन लिखी एक्चुअल लिखी ड्राफ्ट की ठीक है ਉਹਦੇ ਚੇਅਰਪਰਸਨ ਸੀਗੇ ਡਾਕਟਰ ਬੀ ਆਰ ਅੰਬੇਡਕਰ ਇਸ ਤੋਂ ਇਲਾਵਾ ਆਮ ਮੈਂਬਰ ਸੀਗੇ ਅੱਛਾ ਇਹ ਜਿਹੜੇ ਮੈਂਬਰਸ ਹੈਗੇ ਨਾ ਇਹਨਾਂ ਬਾਰੇ ਤੁਹਾਨੂੰ ਪੜ੍ਹਨਾ ਹੀ ਪਏਗਾ ਇਹਨੂੰ ਯਾਦ ਕਰਨਾ ਹੀ ਪਏਗਾ ਐਂਡ ਇੱਕ ਇੱਕ ਨਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਠੀਕ ਹੈ ਇੱਕ ਇੱਕ ਡਿਟੇਲ ਇੱਥੇ ਪਤਾ ਹੋਣਾ ਚਾਹੀਦਾ ਬਿਕੋਜ਼ ਇਹ ਮੈਨੀਪੂਲੇਟ ਕੀਤੇ ਜਾਂਦੇ ਆ ਐਮਸੀਕਿਊਸ ਵਿੱਚ ਠੀਕ ਹੈ ਪ੍ਰੀਵੀਅਸ ਈਅਰਸ ਵਿੱਚ ਇਹ ਮੈਨੀਪੂਲੇਟ ਕੀਤੇ ਗਏ ਹੈ ਤੇ ਆ ਇੰਪੋਰਟੈਂਟ ਹੈਗੇ ਆ ਇਸ ਨੂੰ ਨਹੀਂ ਓਵਰਲੁੱਕ ਕਰਨਾ ਤੁਸੀਂ ਨੈਕਸਟ ਕੁਐਸਚਨ who among the following were the founders of the Hind Mazdoor Sabha ठीक है Hind Mazdoor Sabha in 1948 हाँ जी Hind Mazdoor Sabha ठीक है कृष्ण पिल्ले नंबूदरी पद केसी जॉर्ज जयप्रकाश नारायण दीनदयाल उपाध्याय एम.एन. रॉय लेबर वाले हैं सारे ठीक है सीपी रामास्वामी कामराज वीर सलिंगम पंटुलू अशोक मेहता टी.एस. रामानुजम जी.जी. मेहता ठीक है सो हु अमंग द फॉलोइंग वर द फाउंडर्स ऑफ द हिंद मजदूर सभा ठीक है हिंद मजदूर सभा दे कौन कौन फाउंडर सीगे थे ओके तो आंसर इज डी अशोक मेहता रामानुजम एंड जी.जी. मेहता ठीक है ओके तो इन्होंने स्टार्ट किया सीगा ਤੇ ਬਾਕੀ ਜਿਹੜੇ ਲੀਡਰਸ ਹੈ ਉਹਨਾਂ ਬਾਰੇ ਵੀ ਆਪਾਂ ਡਿਸਕਸ ਕਰ ਲੈਂਦੇ ਹੈਗੇ ਆ ਤੇ ਇਹਨਾਂ ਨੇ ਹਿੰਦੂ ਮਜ਼ਦੂਰ ਸਭਾ ਸਟਾਰਟ ਕੀਤੀ ਸੀਗੀ ਫਰੋਮ ਕੈਲਕਟਾ ਠੀਕ ਹੈ ਕੈਲਕਟਾ ਤੋਂ ਸਟਾਰਟ ਕੀਤੀ ਸੀਗੀ ਲੈਫਟਿਸਟ ਮਤਲਬ ਇੰਡਸਟਰੀਅਲ ਮੂਵਮੈਂਟ ਹੈਗੀ ਹੈ ਤੇ ਵਰਕਰਸ ਦੀ ਮੂਵਮੈਂਟ ਹੈਗੀ ਹੈ ਤੇ ਨੈਚੁਰਲੀ ਫਾਊਂਡ ਬਾय ਸੋਸ਼ਲਿਸਟ ਐਂਡ ਫਾਰਵਰਡ ਬਲੌਕ ਫਾਲੋਅਰਸ ਇਹ ਫਾਰਵਰਡ ਬਲੌਕ ਇਹਨੇ ਸ਼ੁਰੂ ਕੀਤਾ ਸੀਗਾ ਸੁਭਾਸ਼ ਚੰਦਰ ਬੋਸ ठीक है सुभाष चंद्र बोस ਜਿਹੜਾ ਇੱਕ ਹੋਰ ਰੈਡੀਕਲ ਆਈਡੀਆ ਲੈ ਕੇ ਆਏ ਸੀ ਕਾਂਗਰਸ ਤੋਂ ਰਿਜ਼ਾਈਨ ਕਰਤਾ ਸੀਗਾ ਫਿਰ ਫਾਰਵਰਡ ਬਲੌਕ ਉਹਨਾਂ ਨੇ ਸ਼ੁਰੂ ਕੀਤਾ ਸੀ ਆਫਟਰ ਤ੍ਰਿਪੁਰੀ ਸੈਸ਼ਨ ਠੀਕ ਹੈ ਤੇ ਫਾਰਵਰਡ ਬਲੌਕ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਠੀਕ ਹੈ ਸੋ ਹੈਲਪਡ ਆਰਗੇਨਾਈਜ਼ ਟ੍ਰੇਡ ਯੂਨੀਅਨਸ ਇਨ ਇੰਡੀਆ ਫਿਰ ਹੈਗੇ ਬੀ ਕ੍ਰਿਸ਼ਨਾ ਪਿੱਲਈ ਨੰਬੂਦਰੀ ਪਦ ਐਂਡ ਕੇਸੀ ਜਾਰਜ ਪ੍ਰੋਮਿਨੈਂਟ ਲੀਡਰਸ ਆਫ ਦੀ ਕਮਿਊਨਿਸਟ ਪਾਰਟੀ ਆਫ ਇੰਡੀਆ ਠੀਕ ਹੈ ਪ੍ਰੋਮਿਨੈਂਟ ਲੀਡਰਸ ਆਫ ਦੀ ਕਮਿਊਨਿਸਟ ਪਾਰਟੀ ਆਫ ਇੰਡੀਆ मैं हूँ कम्युनिस्ट पार्टी ऑफ इंडिया जो है ਇਹਦਾ ਫਾਊਂਡਰ ਕੌਣ ਹੈਗਾ ਇਹ ਬੜਾ ਡਿਫਿਕਲਟ ਜਿਹਾ ਕੁਐਸਚਨ ਹੈਗਾ ਠੀਕ ਹੈ ਡਿਫਿਕਲਟ ਜਿਹਾ ਕੁਐਸਚਨ ਹੈਗਾ ਕਿਉਂਕਿ ਇਹਦੇ ਕੋਈ ਐਦਾਂ ਡੈਡੀਕੇਟਿਡ ਕੋਈ ਪਰਸਨ ਨਹੀਂ ਹੈਗਾ ਪਰ ਜੇ ਆਪਾਂ ਇੱਕ ਨਾਂ ਲੈਣਾ ਹੀ ਹੈਗਾ ਤੇ ਦੈਟ ਇਜ਼ M.N. ਰॉय ਠੀਕ ਹੈ M.N. ਰॉय ਇਹਨਾਂ ਨੇ ਸ਼ੁਰੂ ਕੀਤਾ ਸੀਗਾ ਕਮਿਊਨਿਸਟ ਪਾਰਟੀ ਆਫ ਇੰਡੀਆ ਇਨ ਤਾਸ਼ਕੰਦ 1920 ਠੀਕ ਹੈ ਤਾਸ਼ਕੰਦ 1920 ਤਾਸ਼ਕੰਦ ਕਿਉਂ यूएसएसआर उस टाइम ते रशिया नहीं सीगा यूएसएसआर सीगा ठीक है यूएसएसआर ਦਾ ਸੈਂਟਰਲ ਏਸ਼ੀਆ ਵਾਲੇ ਪਾਸੇ ਵੀ ਇਨਫਲੂਐਂਸ ਸੀਗਾ ਠੀਕ ਹੈ ਤੇ ਇਹ ਲੀਡਰਸ ਦਾ ਜਿਹੜਾ ਸਿਗਨਲ ਸੀਗਾ ਠੀਕ ਹੈ ਜਿਹੜਾ ਸਿਗਨਲ ਸੀਗਾ ਜਿਹੜਾ ਟਾਵਰ ਸੀਗਾ ਉਹ ਸੀਗਾ ਲੈਨਨ
ਉੱਥੋਂ ਇਹਨਾਂ ਨੂੰ ਡਾਇਰੈਕਸ਼ਨਸ ਆ ਰਹੇ ਸੀ ਕੀ ਕਰਨਾ ਹੈ, ਕਿੱਦਾਂ ਕਰਨਾ ਹੈਗਾ, ਕਿੱਦਾਂ ਆਰਗੇਨਾਈਜ਼ ਕਰਨਾ ਹੈਗਾ, ਠੀਕ ਹੈ। ਇਹਦੇ ਕਰਕੇ ਤਾਸ਼ਕੰਦ close proximity to Russia also, proximity to India also, ਠੀਕ ਹੈ ਤੇ ਆ ਹੈਗਾ MN ਰॉय ਜੇ ਕੋਈ ਹੈਗਾ ਵੀ ਤੇ ਬਾਕੀ ਇਹ ਜੋ ਲੀਡਰਸ ਹੈਗੇ ਆ ਇਹਨਾਂ ਨੇ ਕੇਰਲ ਵਾਲੇ ਪਾਸੇ ਫੋਕਸ ਕੀਤਾ ਸੀਗਾ। ਨੰਬੂਦਰੀਪਦ ਇਹ ਪਹਿਲੇ ਚੀਫ ਮਿਨਿਸਟਰ ਸੀਗੇ ਕੇਰਲ ਦੇ, ਠੀਕ ਹੈ। ਤੇ ਪਹਿਲੀ ਵਾਰੀ ਲੈਫਟ ਦੀ ਗਵਰਨਮੈਂਟ ਵੀ ਫਾਰਮ ਹੋਈ ਸੀਗੀ, ਕਮਿਊਨਿਸਟ ਗਵਰਨਮੈਂਟ ਫਾਰਮ ਹੋਈ ਸੀ ਡੈਮੋਕ੍ਰੈਟਿਕਲੀ ਇਲੈਕਟਿਡ, ਨੰਬੂਦਰੀਪਦ, ਠੀਕ ਹੈ। ਦਿਸ ਇਜ਼ ਅ ਗੁੱਡ ਹਿੰਟ। ਬਾਕੀ ਪਿੱਲਈ ਸਰਨੇਮ ਵੀ ਤੁਹਾਡਾ ਉੱਥੇ ਹੀ ਹੁੰਦਾ ਹੈ, ਠੀਕ ਹੈ, ਕੇਰਲ ਵਾਲੇ ਪਾਸੇ ਹੀ ਹੁੰਦਾ ਪਿੱਲਈ ਸਰਨੇਮ। जय प्रकाश नारायण, दीन दयाल उपाध्याय एंड MN रॉय, ठीक है। जय प्रकाश नारायण एसोसिएटेड है विद कांग्रेस सोशलिस्ट पार्टी, ठीक है, वन ऑफ द फाउंडर्स ऑफ कांग्रेस सोशलिस्ट पार्टी। इन्होंने प्रजा सोशलिस्ट पार्टी भी स्टार्ट की थी एंड इज रिमेंबर्ड फॉर लीडिंग द टोटल रेवोल्यूशन मूवमेंट अगेंस्ट इंदिरा गांधी। इन्होंने बारे कुछ एडिशनल चीज़ा, तो ही इज ऑल्सो रिमेंबर्ड एज टोटल फॉर हिज टोटल रेवोल्यूशन मूवमेंट अगेंस्ट इंदिरा गांधीज गवर्नमेंट, ठीक है। फिर दीनदयाल उपाध्याय, ठीक है, फाउंडर ऑफ दी भारतीय जनसंघ, गवर्नमेंट की बहुत सारी स्कीम्स में दीनदयाल उपाध्याय है, ठीक है, दीनदयाल उपाध्याय, ठीक है। एंड इन्हों की कोई फिलोसफी हैगी है इंटीग्रल ह्यूमनिज्म, ठीक है, इन्हों की फिलोसफी हैगी है इंटीग्रल ह्यूमनिज्म। फोर्थ क्वेश्चन, with reference to Indian freedom struggle consider the following events, ठीक है, इन्हों chronologically arrange करना हैगा। mutiny in Royal Indian Navy, quit India movement और and second round table conference। हाँ जी, ਕਿਹੜੀ ਚੀਜ਼ ਪਹਿਲਾਂ ਹੋਈ ਸੀਗੀ ਦੱਸੋ, ਠੀਕ ਹੈ, ਕਿਹੜੀ ਚੀਜ਼ ਪਹਿਲਾਂ ਹੋਈ ਸੀਗੀ? ओके, सो सब तो पहला होया सेकंड राउंड टेबल कॉन्फ्रेंस, ठीक है, 1930s। फिर हैगा क्विट इंडिया मूवमेंट 1942 एंड इंडिपेंडेंस तो जस्ट पहला म्यूटनी इन रॉयल इंडियन नेवी, INS तलवार नहीं, मतलब तलवार जी शिप सी उत्थे होया सीगा, INS से बाद चों आया, ठीक है, INS वर्ड से बाद चों आया, ठीक है। सो म्यूटनी इन द रॉयल इंडियन नेवी, तो आंसर होएगा ਤੁਹਾਡਾ 3, 2 एंड 1, ठीक है, सी ਤੁਹਾਡਾ आंसर हैगा 3, 2 एंड 1, ठीक है। So mutiny is in 1946, round table conference exactly is in 1931। next question, the plan of Sir Stafford Cripps, ठीक है, Stafford Cripps envisaged that India, that after the second world war की होएगा, चार statements है किया है। India should be granted complete independence, India should be partitioned, India should be made a republic with the condition that she will join the Commonwealth, and last है India should be given dominion status, ठीक है, India should be given a dominion status। So the plan of the Sir Stafford Cripps, ठीक है, envisaged that after the Second World War। ऑगस्ट ऑफर आया सीगा, ऑगस्ट ऑफर तो बाद आया सीगा स्टैफोर्ड क्रिप्स, ठीक है, स्टैफोर्ड क्रिप्स आया सीगा 1942 ਦੀ ਗੱਲ ਹੈਗੀ ਹੈ, ਮਾਰਚ 1942 ਹੁਣੇ ਆਪਾਂ ਕਰਿਆ, ਠੀਕ ਹੈ। ਸੋ ਦ ਆਈਡੀਆ ਵਾਸ ਕਿ ਰਿਪਬਲਿਕ ਦੀ ਗੱਲ ਹੀ ਨਹੀਂ ਕਰਨੀ, ਰਿਪਬਲਿਕ ਕਿਉਂ ਗੱਲ ਕਰਨੀ ਹੈ ਕਿ ਰਿਪਬਲਿਕ ਕੋਈ ਗੱਲ ਨਹੀਂ ਕੀਤੀ ਨਾ, ਉਸਨੇ ਗੱਲ ਕੀਤੀ ਕੰਪਲੀਟ ਇੰਡੀਪੈਂਡੈਂਸ। ਉਹ ਕਹਿੰਦੇ ਹਾਂ ਤੁਸੀਂ ਕਰਨਾ ਕਰ ਲਓ ਬਟ ਵਿਦ ਇਨ ਦ ਕਾਮਨਵੈਲਥ, ਵਿਦ ਇਨ ਦ ਗ੍ਰੇਟ ਬ੍ਰਿਟਿਸ਼ ਇੰਪਾਇਰ, ਜਿੱਦਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਹੈਗਾ ਉੱਦਾਂ ਤੁਸੀਂ ਰਹਿ ਸਕਦੇ ਹੋ, ਠੀਕ ਹੈ। ਤੇ ਇਦਾਂ ਦੀ ਕੋਈ ਗੱਲ ਕਰਕੇ ਕਈ ਗੱਲ ਕੀਤੀ ਸੀਗੀ, ਠੀਕ ਹੈ। ਸੋ ਇੰਡੀਆ ਸ਼ੁੱਡ ਬੀ ਗਿਵਨ ਅ ਡੋਮੀਨੀਅਨ ਸਟੇਟਸ, ਸ਼ੁੱਡ ਬੀ ਮੇਡ ਅ ਰਿਪਬਲਿਕ ਨਾ, ਪਾਰਟੀਸ਼ਨ ਦੀ ਗੱਲ ਕੀਤੀ ਨਹੀਂ ਸੀਗੀ, ਪਾਰਟੀਸ਼ਨ ਦੀ ਗੱਲ ਹੁੰਦੀ ਤੇ ਫਿਰ ਜਿੰਨਾ ਨੇ ਮੰਨ ਜਾਣਾ ਸੀਗਾ, ਜਿੰਨਾ ਨਹੀਂ ਮੰਨਿਆ ਕਿਉਂਕਿ ਪਾਰਟੀਸ਼ਨ ਦੀ ਗੱਲ ਨਹੀਂ ਕੀਤੀ ਸੀਗੀ, ਠੀਕ ਹੈ। ਤਾਂ ਇਹ ਚੀਜ਼ਾਂ ਇੰਪੋਰਟੈਂਟ ਹੈਗੀ ਹੈ। ਗੁੱਡ ਮਾਰਨਿੰਗ ਮੋਨਾ, ਗੁੱਡ ਮਾਰਨਿੰਗ, ठीक है। तो फिफ्थ अपना ये हैगा नेक्स्ट क्वेश्चन, सिक्स्थ क्वेश्चन, with reference to the cabinet mission which of the following statements are correct, ठीक है, which of the following statements are correct? It recommended a federal government, cabinet mission की गल हो रही है, ठीक है। It enlarged the powers of the Indian courts,
It provided for more Indians in the ICS. ठीक है, Imperial Civil Services, ਉਸ ਦੇ ਵਿੱਚ more Indians in the ICS. Recommended a federal government. Enlarged powers of the Indian courts provided more Indians in the ICS. ਹਾਂਜੀ, ਇਹਦਾ ਕੀ ਆਨਸਰ ਹੋਏਗਾ 6 ਦਾ ਕੈਬਨਿਟ ਮਿਸ਼ਨ ਪਲਾਨ ਬਾਰੇ? ਆਗਸਟ ਆਫਰ ਹੋਇਆ ਸੀਗਾ, ਆਗਸਟ ਆਫਰ ਤੋਂ ਬਾਅਦ ਸਟੈਫੋਰਡ ਕ੍ਰਿਪਸ ਆਇਆ ਸੀਗਾ, ਕ੍ਰਿਪਸ ਮਿਸ਼ਨ, ਠੀਕ ਹੈ, ਕ੍ਰਿਪਸ ਮਿਸ਼ਨ ਹੋ ਗਿਆ, ਕੱਲਾ ਉਹੀ ਆਇਆ ਸੀਗਾ। ਉਸ ਤੋਂ ਬਾਅਦ ਆਇਆ ਸੀਗਾ ਕੈਬਨਿਟ ਮਿਸ਼ਨ। ਕੈਬਨਿਟ ਮਿਸ਼ਨ ਦਾ ਬੇਸਿਕ ਪਰਪਸ ਸੀਗਾ ਟੂ ਟ੍ਰਾਂਸਫਰ ਪਾਵਰ। ਪਰ ਬਸ ਕਰੋ, ਤੁਸੀਂ ਹੁਣ ਲੜੀ ਜਾਂਦੇ ਹੋ ਬੈਠ ਕੇ ਕਾਂਗਰਸ ਮੁਸਲਿਮ ਲੀਗ, ਠੀਕ ਹੈ, ਤੁਹਾਡੇ 'ਚ ਕੰਸੈਂਸਸ ਹੀ ਨਹੀਂ ਆਉਂਦਾ, ਤੁਸੀਂ ਕਰਨਾ ਹੈ ਕਰੋ, ਨਹੀਂ ਤੇ ਆਪਾਂ ਜਾ ਰਹੇ ਹੈ, ਕਹਿੰਦੇ ਠੀਕ ਹੈ ਆਪਾਂ ਮੰਨ ਜਾਂਦੇ ਹੈਗੇ ਆ, ਠੀਕ ਹੈ। ਸੋ ਇਟ ਟਾਕਡ ਅਬਾਊਟ ਟ੍ਰਾਂਸਫਰ ਆਫ ਪਾਵਰ। ਕੀ ਮੈਕੈਨਿਜ਼ਮ ਹੋਏਗਾ? ਇਸਨੇ ਦੱਸਿਆ ਸੀਗਾ ਕਿ ਕਨਸਟੀਟੂਐਂਟ ਅਸੈਂਬਲੀ ਹੋਏਗੀ ਜੋ ਕਨਸਟੀਟਿਊਸ਼ਨ ਬਣਾਏਗੀ। ਉਹ ਤੇ ਆਗਸਟ ਆਫਰ 'ਚ ਕਹਿ ਦਿੱਤਾ ਗਿਆ ਸੀਗਾ। ਇਸਨੇ ਉਸ ਦਾ ਫਾਰਮੂਲਾ ਦੱਸਿਆ ਸੀਗਾ ਕਿ ਫਰੇਮਵਰਕ ਹੋਏਗਾ, ਕਿਵੇਂ ਆ ਬੋਡੀ ਆਏਗੀ, ਠੀਕ ਹੈ, ਕਨਸਟੀਟੂਐਂਟ ਅਸੈਂਬਲੀ ਆਏਗੀ। ਓਕੇ, ਪਰ ਇਹ ਸਾਡਾ ਆਨਸਰ ਨਹੀਂ ਦੱਸਦਾ, ਬਟ ਨੈਚੁਰਲੀ ਇਹ ਦੱਸ ਦਿੰਦਾ ਹੈਗਾ ਕਿ ਆ ਤੇ ਆ ਇਹਦੇ ਕੰਸਰਨ ਨਹੀਂ ਸੀਗੇ, ਠੀਕ ਹੈ, 2 ਐਂਡ 3 ਇਹਦਾ ਕੰਸਰਨ ਨਹੀਂ ਸੀਗਾ, ਇੰਨਾ ਸਾਨੂੰ ਪਤਾ ਲੱਗਿਆ ਇਸ ਦੇ ਨਾਲ। ਹੁਣ ਆ ਜਾਓ ਰეკਮੈਂਡਡ ਆਫ ਫੈਡਰਲ ਗਵਰਨਮੈਂਟ। ਹਾਂਜੀ, ਫੈਡਰਲ ਗਵਰਨਮੈਂਟ ਦੀ ਗੱਲ ਕਰ ਰਹੇ ਸੀਗੇ, ਠੀਕ ਹੈ, ਫੈਡਰਲ ਗਵਰਨਮੈਂਟ ਦੀ ਗੱਲ ਕਰ ਰਹੇ ਸੀ। ਕਿਉਂ? ਅਗਰ ਉਹ ਸਟਰੋਂਗ ਯੂਨੀਅਨ ਕਹਿੰਦੇ ਤੇ ਕੰਸੈਂਸਸ ਆਣਾ ਹੀ ਨਹੀਂ ਸੀਗਾ ਕਿ ਸਟਰੋਂਗ ਯੂਨੀਅਨ ਗਵਰਨਮੈਂਟ ਹੋਏਗਾ। ਉਹ ਮੁਸਲਿਮ ਲੀਗ ਕਹਿ ਰਿਹਾ ਹੈ ਮੈਨੂੰ ਸੈਪਰੇਟ ਪਾਕਿਸਤਾਨ ਚਾਹੀਦਾ, ਮੈਨੂੰ ਸੈਪਰੇਟ ਕੰਟਰੀ ਚਾਹੀਦੀ ਹੈ, ਠੀਕ ਹੈ, ਤੇ ਹਾਲੇ ਵੀ ਉਹ ਪਾਕਿਸਤਾਨ ਦੀ ਗੱਲ ਉਹਨੇ ਮੰਨੀ ਨਹੀਂ, ਕਹਿੰਦੇ ਠੀਕ ਹੈ ਲੂਜ਼ ਫੈਡਰੇਸ਼ਨ ਹੋ ਸਕਦੀ ਹੈ, ਬਾਅਦ ਚੋਂ ਤੁਹਾਨੂੰ ਬਾਹਰ ਨਿਕਲਣਾ ਤਾਂ ਨਿਕਲ ਸਕਦੇ ਹੋ, ਤੁਸੀਂ 10 ਸਾਲ ਬਾਅਦ ਬਾਹਰ ਨਿਕਲਣਾ ਤਾਂ ਨਿਕਲ ਸਕਦੇ ਹੋ। ਤੇ ਪ੍ਰਿੰਸਲੀ ਸਟੇਟਸ, ਠੀਕ ਹੈ, ਪ੍ਰਿੰਸਲੀ ਸਟੇਟਸ ਵੀ ਨਹੀਂ ਆਉਂਦੇ ਇਹਨਾਂ ਕੋਲ ਜੇ ਸਟਰੋਂਗ ਯੂਨੀਅਨ ਦੀ ਗੱਲ ਹੁੰਦੀ, ਠੀਕ ਹੈ। ਸੋ ਇਟ had to say federal government, ਚੋਇਸ ਹੀ ਨਹੀਂ ਸੀ ਇਹਨਾਂ ਕੋਲ, ਠੀਕ ਹੈ। ਸੋ ਦਾ ਆਨਸਰ ਇਜ਼ A, 1 ਓਨਲੀ, ਠੀਕ ਹੈ, ਕਿਉਂਕਿ ਇਹ ਤੇ ਪਹਿਲਾਂ ਹੀ ਆਊਟ ਹੋ ਗਏ, ਤੁਹਾਡੇ ਲੌਜਿਕ ਨਾਲ ਆਊਟ ਹੋ ਗਏ, ਠੀਕ ਹੈ, ਬਚਿਆ ਤੁਹਾਡੇ ਕੋਲ ਫਰਸਟ ਆਪਸ਼ਨ। ਇੰਡੀਅਨ ਸਿਵਲ ਸਰਵਿਸਿਜ਼, ਠੀਕ ਹੈ, IIS ਤੇ ਪਹਿਲਾਂ ICS ਹੁੰਦਾ ਸੀਗਾ। ਨੈਕਸਟ ਹੈਗਾ ਦ ਡਿਮਾਂਡ ਫॉर तेभागा पेजेंट मूवमेंट। ਕੱਲ ਆਪਾਂ तेलंगाना पेजेंट मूवमेंट ਕੀਤਾ ਸੀਗਾ, तेभागा पेजेंट मूवमेंट इन बंगाल was for, ठीक है, the demand for तेभागा पेजेंट मूवमेंट in Bengal was for, ਅਭੀ ਤੁਹਾਡੇ ਲਈ ਕੰਮ ਦੀ ਚੀਜ਼ ਹੈਗੀ ਹੈ, ਸੌਰੀ ਬੰਗਾਲ ਚ ਸੀਗਾ। the reduction of the share of landlords from 1/2 to 1/3, ठीक है, रिडक्शन इन द शेयर ऑफ लैंडलॉर्ड्स, ठीक है, जितना कल्टीवेशन है उसका शेयर कट करना है जो दे रहे हैं। The grant of ownership of land to peasants as they were actual cultivators of the land, fair enough. Uprooting of zamindari system and end of the serfdom. Writing of all peasant debts, ठीक है, writing मतलब सारे loans जिहड़े हैगे माफ करने हैगे। ठीक है, so the answer is A, 7th answer हैगा A, ठीक है। so the reduction of share of landlords, ठीक है, 1/2 ਤੋਂ ਇਸ ਨੂੰ ਕੱਟ ਕਰਨਾ ਸੀਗਾ 1/2। ਕਹਿੰਦੇ ਕਿ ਆਪਾਂ ਕਲਟੀਵੇਟਰਸ ਹੈਗੇ ਆ, ਅਸੀਂ ਬਰਗਦਾਰਸ ਹੈਗੇ ਆ, ਆਪਾਂ ਟੈਨੈਂਟ ਫਾਰਮਰਸ ਹੈਗੇ ਆ, ਠੀਕ ਹੈ, ਠੀਕ ਹੈ, ਆਪਾਂ ਕਲਟੀਵੇਸ਼ਨ ਕਰ ਰਹੇ ਹੈਗੇ, ਤੁਹਾਡੇ ਲੈਂਡ ਤੇ ਕਰ ਰਹੇ, ਲੈਂਡ ਤੁਹਾਡਾ ਹੈਗਾ, ਤੁਹਾਡਾ ਹੱਕ ਬਣਦਾ ਹੈਗਾ, ਬਟ ਵੀ ਆਰ ਗਿਵਿੰਗ 1/2, ਠੀਕ ਹੈ, ਇਹ ਜ਼ਿਆਦਾ ਹੈਗਾ, ਆਪਾਂ ਜੋਤੀਦਾਰ ਜਾਂ ਲੈਂਡ ਹੋਲਡਰ ਨੂੰ 1/2 ਲੈਂਡ ਦੇ ਰਹੇ, 1/2 ਆਊਟਪੁੱਟ ਦੇ ਰਹੇ ਹੈਗੇ ਆ, ਠੀਕ ਹੈ, ਤੇ ਇਹ ਬਹੁਤ ਜ਼ਿਆਦਾ ਹੈਗਾ, ਇੰਨਾ ਜਸਟੀਫਾਈਡ ਨਹੀਂ ਹੈਗਾ, ਇਟ ਸ਼ੁੱਡ ਬੀ 1/3, ਕਿਉਂਕਿ ਮਿਹਨਤ ਤੇ ਆਪਾਂ ਕੀਤੀ ਹੈਗੀ ਹੈ ਤੇ ਸਾਡੇ ਕੋਲ ਰਹਿਣਾ ਚਾਹੀਦਾ ਹੈਗਾ, ਸਾਡੇ ਕੋਲ ਕੋਈ ਬਚਦਾ ਹੀ ਨਹੀਂ ਹੈਗਾ ਉਸ 1/2 ਦੇ ਕੇ, ਠੀਕ ਹੈ। ਤੇ ਆ ਸੀਗਾ ਤੁਹਾਡਾ तेभागा मूवमेंट, ਠੀਕ ਹੈ, ਤੇ ਇਟ ਵਾਸ ਆਰਗੇਨਾਈਜ਼ਡ ਪ੍ਰਾਇਮਰੀਲੀ ਆਰਗੇਨਾਈਜ਼ਡ ਬਾਈ ਦ ਕਿਸਾਨ ਸਭਾ, ਠੀਕ ਹੈ, ਕਿਸਾਨ ਸਭਾ। ਹੁਣ ਤੁਸੀਂ ਮੈਨੂੰ ਪੁੱਛੋਗੇ ਕਿਸਾਨ ਸਭਾ ਦਾ ਫਾਊਂਡਰ ਕੋਈ ਸੀ, ਮੈਂ ਕਿ ਨਹੀਂ ਦੱਸ ਪਾਉਂਗਾ, ਕਿਉਂ? ਕਿਉਂਕਿ ਕਿਸਾਨ ਸਭਾ ਬਹੁਤ ਸਾਰੀ ਸੀਗੀ, ठीक है, किसान सभा बहुत सारी सी। कोई पूछेगा ऑल इंडिया किसान सभा, हाँ, ठीक है, ऑल इंडिया किसान सभा, देन इट इज पॉसिबल। चलो नेक्स्ट क्वेश्चन, क्वेश्चन नंबर 8, क्विट इंडिया मूवमेंट वाज लॉन्च्ड इन रिस्पांस टू,
ठीक है, क्विट इंडिया मूवमेंट वाज लॉन्च्ड इन रिस्पॉन्स टू कैबिनेट मिशन प्लान, क्रिप्स प्रपोजल्स, साइमन कमीशन रिपोर्ट और वेबल प्लान। ठीक है, क्विट इंडिया मूवमेंट, क्विट इंडिया मूवमेंट वाज लॉन्च्ड इन रिस्पॉन्स टू विच ऑफ द फॉलोइंग। ठीक है, इतने अपना पहला क्वेश्चन ਜਿਹੜਾ ਸੀਗਾ ਆਹੀ ਸੀਗਾ। ਠੀਕ ਹੈ, ਅਗਸਤ ਕ੍ਰਾਂਤੀ ਕ੍ਰਿਪਸ ਤੋਂ ਬਾਅਦ ਹੋਇਆ ਸੀ, ਕ੍ਰਿਪਸ ਦਾ ਸੈਟੀਸਫੈਕਸ਼ਨ ਨਹੀਂ ਸੀਗੀ। ਓਕੇ, ਸੋ 8 ਦਾ ਬੀ ਆਨਸਰ ਹੈਗਾ। कैबिनेट मिशन प्लान 1946 ਵਿੱਚ ਆਇਆ ਸੀਗਾ, ਡਿਸਕਸ ਦ ਟ੍ਰਾਂਸਫਰ ਆਫ ਪਾਵਰ ਐਂਡ ਐਸਟੈਬਲਿਸ਼ਡ ਅ ਕਨਸਟੀਟਿਊਸ਼ਨਲ ਫਰੇਮਵਰਕ। ਨੈਕਸਟ ਹੈਗਾ ਸਾਈਮਨ ਕਮਿਸ਼ਨ ਰਿਪੋਰਟ, ਜਿਸ ਨੇ ਗਵਰਨਮੈਂਟ ਆਫ ਇੰਡੀਆ ਐਕਟ ਨੂੰ ਰਿਵਿਊ ਕਰਨਾ ਸੀਗਾ ਐਂਡ ਨੈਕਸਟ ਡੋਜ਼ ਆਫ ਕਨਸਟੀਟਿਊਸ਼ਨਲ ਰਿਫਾਰਮਸ, ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ 1935 ਹੈਗਾ ਉਸ ਨੂੰ ਸਜੈਸ਼ਨ ਦੇਣੀ ਸੀਗੀ। ਫਿਰ ਹੈਗਾ ਵੇਵਲ ਪਲਾਨ 1945। ਉਸ ਤੋਂ ਬਾਅਦ ਆਂਦਾ ਹੈਗਾ ਕੈਬਨਿਟ ਮਿਸ਼ਨ ਪਲਾਨ। ਠੀਕ ਹੈ, ਐਂਡ ਤੁਸੀਂ ਇੱਕ ਚੀਜ਼ ਨੋਟਿਸ ਕਰਿਓ, ਇਹ ਚੀਜ਼ਾਂ ਕਿੰਨੀਆਂ ਇੰਪੋਰਟੈਂਟ ਹੈਗੀ, ਥੀਮਸ ਬਾਰ-ਬਾਰ ਇਸ ਦੇ ਉੱਤੇ ਫੋਕਸ ਕੀਤਾ ਜਾਂਦਾ ਹੈ। ਠੀਕ ਹੈ, ਬਾਰ-ਬਾਰ ਇਸ ਦੇ ਉੱਤੇ ਫੋਕਸ ਦਿੱਤਾ ਜਾ ਰਿਹਾ ਹੈਗਾ, ਇੰਪੋਰਟੈਂਟ ਹੈਗੀ। ਟ੍ਰਾਂਸਫਰ ਆਫ ਪਾਵਰ ਬਹੁਤ ਇੰਪੋਰਟੈਂਟ ਹੈਗਾ। ਓਕੇ, ਹੁਣ ਕੁਇਟ ਇੰਡੀਆ ਮੂਵਮੈਂਟ ਨੂੰ ਲੈ ਕੇ ਵਿਦ ਰੈਫਰੈਂਸ ਟੂ ਇੰਡੀਅਨ ਫਰੀडम स्ट्रगल, ਊਸ਼ਾ ਮਹਿਤਾ ਇਜ਼ ਵੈਲ ਨੋਨ ਫॉर। ਠੀਕ ਹੈ, ਊਸ਼ਾ ਮਹਿਤਾ ਇਜ਼ ਵੈਲ ਨੋਨ फॉर running secret Congress radio in the wake of Quit India movement, participating in the second roundtable conference, leading a contingent of the Indian National Army, last assisting the formation of interim government under Pandit Jawaharlal Nehru। ठीक है, अंडर पंडित जवाहरलाल नेहरू। ठीक है, ठीक है, उषा मेहता इज वेल नोन फॉर। ठीक है, सीक्रेट रेडियो सर्विस ਜਿਹੜੀ ਸ਼ੁਰੂ ਹੋਈ ਸੀਗੀ, ਸੀਕ੍ਰੇਟ ਕਾਂਗਰਸ ਰੇਡੀਓ। ਠੀਕ ਹੈ, ਤੇ ਉਸ ਦੇ ਬਾਰੇ ਹੈਗਾ, ਤੇ 9 ਦਾ ਤੁਹਾਡਾ ਇਹ ਆਨਸਰ ਹੈਗਾ। ਠੀਕ ਹੈ, 10th question, which of the following observations is not true about the Quit India movement in of 1942? ठीक है, which of the following is not true about the Quit India movement of 1942? It was a non-violent movement, Quit India movement, led by Mahatma Gandhi. Third, it was a spontaneous movement. And fourth, it did not attract the labor class in general. Okay, it did not attract the labor class in general. Okay, so Quit India movement बारे हैगा, which of the following is correct? ठीक है, ठीक है, सो इट वाज अ नॉन वायलेंट मूवमेंट। नहीं, गलत हैगा। ठीक है, ਇਹ ਨॉन ਵਾਇਲੈਂਟ ਮੂਵਮੈਂਟ ਨਹੀਂ ਸੀਗਾ। ਇਟ ਵਾਸ ਲੈਡ ਬਾਈ ਮਹਾਤਮਾ ਗਾਂਧੀ। ਨਹੀਂ, ਉਹ ਤੇ ਜੇਲ੍ਹ ਚਲੇ ਗਏ ਸੀਗੇ, ਡੂ ਔਰ ਡਾਈ ਦਾ ਸਟੇਟਮੈਂਟ ਦਿੱਤਾ ਸੀਗਾ, ਬਟ ਇਹਦੇ ਦੂਜੇ ਲੀਡਰ ਸੀਗੇ, ਨਵੇਂ ਜਨਰੇਸ਼ਨ ਦੇ ਲੀਡਰ ਸੀਗੇ ਜਿਹੜੇ ਇਹ ਮੂਵਮੈਂਟ ਕਰ ਰਹੇ ਸੀਗੇ। ਫਿਰ ਇਟ did not attract the labor class in general। ठीक है, it attracted the labor class। ठीक है, did not attract the, okay, is not true about the Quit India movement। ले, नॉट से मैं ध्यान नहीं किता। फिर ये आंसर हैगा ਤੁਹਾਡਾ। It was a non-violent movement. It was led by Mahatma Gandhi। No, it was a spontaneous movement actually। Spontaneous भी correct हैगा। It attracted the labor class in general। सारे participants ਸੀਗੇ। ਚਲੋ ਇਸ ਨੂੰ ਰਿਵਿਊ ਕਰ ਲਾਂਗੇ ਆਪਾਂ ਬਾਅਦ ਚੋਂ। ਠੀਕ ਹੈ, ਇਸ ਕੁਐਸਚਨ ਨੂੰ। नेक्स्ट क्वेश्चन अगेन क्रिप्स मिशन। क्रिप्स वाला इंपॉर्टेंट है थोड़ा, बार बार पूछे जा रहे हैं। क्रिप्स प्रपोजल, the constituent assembly would have members nominated by the provincial assemblies as well as princely states। okay, second,
Any province which is not prepared to accept the new constitution would have the right to sign a separate agreement with the Britain regarding its future status. Okay. The Constituent Assembly would have members nominated by the provincial assemblies as well as the princely states. Okay, would have members from the provincial assembly as well as the princely states. Kede members nominated. Okay, Constituent Assembly had nominated members from provincial assembly and elected members from the indirectly elected members from the sorry nominated. ठीक है, nominated. Okay. Any province which is not, ये गलत हो गया थोड़ा, ठीक है. Any province which is not prepared to accept the new constitution would have the right to sign a separate agreement with the Britain. ठीक है, इतने ਆਪਾਂ नहीं पढ़िया पर आंसर थोड़ा ही हैगा. ठीक है, अगर कोई प्रोविंस विलिंग नहीं सीगा तो उसਨੂੰ secession वास्ते ਉਹ ਕਰ ਸਕਦਾ ਸੀਗਾ. ਠੀਕ ਹੈ, ਉਹ ਬਾਹਰ ਨਿਕਲ ਸਕਦਾ ਸੀਗਾ ਇਸ ਫਰੇਮਵਰਕ ਤੋਂ, ਪਰ ਉਸਨੂੰ ਬ੍ਰਿਟਿਸ਼ ਦੇ ਨਾਲ ਇੱਕ ਵੱਖਰੀ ਅਗਰੀਮੈਂਟ ਕਰਨੀ ਪਏਗੀ. ਆਹ ਚੀਜ਼ ਆਪਾਂ ਨਹੀਂ ਧਿਆਨ ਦਿੱਤੀ ਹੈ. ठीक है, आ चीज़ आप ओवरलुक की है तो ये चीज़ करेक्ट हैगी है. ठीक है, ये स्टेटमेंट थोड़ी बहुत इंपॉर्टेंट है, क्वेश्चन बड़ा इंपॉर्टेंट है ये वाला. ठीक है, तो बी आंसर है इधर. ठीक है, तो बी 2 ओनली. ट्वेल्थ क्वेश्चन. विद रेफरेंस टू द इंडियन नेशनल मूवमेंट कंसिडर द फॉलोइंग पेयर्स. सर तेज बहादुर सप्रू, प्रेसिडेंट ऑफ ऑल इंडिया लिबरल फेडरेशन. KC Negi, member of the Constituent Assembly. PC Joshi, General Secretary, Communist Party of India. ठीक है, so persons and people associated. ये मेड अप क्वेश्चन नहीं हैगा, प्रीवियस ईयर क्वेश्चन हैगा. ठीक है, जनरल सेक्रेटरी मतलब फाउंडर भी नहीं पूछ रहे, जनरल सेक्रेटरी कौन सी का. पीसी जोशी वैसे ਆਪਾਂ पढ़िया होया ना देखिया होया ਆਪਾਂ पीसी जोशी. ठीक है, ਤੇ आई रिमेंबर ਆਪਾਂ MCQs ਵਿੱਚ ਵੀ पीसी जोशी ਦਾ ਰੈਫਰ ਕੀਤਾ ਹੈਗਾ as secretary of the Communist Party of India. Okay, ठीक है. तेज बहादुर सप्रू ਆਪਾਂ ਪੜਿਆ ਹੈਗਾ, ਮੈਂ ਤੁਹਾਨੂੰ ਸਪੈਸ਼ਲੀ ਦੱਸਿਆ ਹੈਗਾ ਉਸ ਔਰ ਉਹਨਾਂ ਨੇ ਕੀ ਕੀਤਾ ਹੈਗਾ ਉਹ ਵੀ ਦੱਸਿਆ ਹੈਗਾ ਜਦ ਮਾਡਰਨ ਹਿਸਟਰੀ ਦੀ ਆਪਾਂ ਕਲਾसेस ਕਰ ਰਹੇ ਸੀਗੇ. ਠੀਕ ਹੈ, ਸੋ ਤੇਜ ਬਹਾਦੁਰ ਸਪਰੂ ਕਿਹੜੀ ਕਮੇਟੀਜ਼ ਦੇ ਮੈਂਬਰ ਸੀਗੇ ਸਾਰਾ ਕੁਝ ਮੈਂ ਦੱਸਿਆ ਸੀਗਾ. ਠੀਕ ਹੈ, ਠੀਕ ਹੈ, ਤੇ ਇਸ ਕੇਸ ਵਿੱਚ ਸਾਡੇ ਸਾਰੇ ਆਪਸ਼ਨਸ ਕਰੈਕਟ ਹੈਗੇ ਆ, ਸਾਰੀ ਸਟੇਟਮੈਂਟ ਸਾਡੀ ਕਰੈਕਟ ਹੈਗੀ ਆ, ਆਲ 3 ਆਰ ਕਰੈਕਟ. ठीक है, all 3 statements are correct. Thirteenth question. The first democratically elected Communist Party government formed in a state in India. Okay, arrange the following in chronological sequence of the above. ठीक है, chronological sequence ਵਿੱਚ ਦੱਸਣਾ ਹੈਗਾ ਤੁਸੀਂ ਕਿਹੜੀ ਚੀਜ਼ਾਂ ਹੋਈਆਂ ਹੈਗੀਆਂ. ਐਂਡ ਇਹ ਇੰਡੀਪੈਂਡੈਂਸ ਤੋਂ ਬਾਅਦ ਦੀ ਗੱਲਾਂ ਹੈਗੀਆਂ. ਠੀਕ ਹੈ, ਇਹ ਇੰਡੀਪੈਂਡੈਂਸ ਤੋਂ ਬਾਅਦ ਦੀ ਗੱਲਾਂ ਹੈਗੀਆਂ. ਕਹਿੰਦਾ ਕਿ ਪਹਿਲੀ ਕਮਿਊਨਿਸਟ ਪਾਰਟੀ ਦੀ ਗਵਰਨਮੈਂਟ ਪਹਿਲੀ ਵਾਰੀ ਆਈ ਸੀਗੀ ਡੈਮੋਕ੍ਰੈਟਿਕਲੀ ਇਲੈਕਟਿਡ. ਠੀਕ ਹੈ, ਸੈਕੰਡ ਕਹਿ ਰਿਹਾ ਹੈਗਾ ਕਿ ਜਿਹੜਾ ਇੰਪੀਰੀਅਲ ਬੈਂਕ ਆਫ ਇੰਡੀਆ ਸੀਗਾ, ठीक है, it was renamed as State Bank of India. ठीक है, Imperial Bank of India was renamed as State Bank of India. Keynesian economics given by okay, so J.M. Keynes, ठीक है, and was renamed as the State Bank of India after independence. Air India was nationalized and became the national carrier. ठीक है, and Goa became part of independent India. ठीक है, Goa became part of independent India. ठीक है, एयर इंडिया ਦਾ ਹੋਇਆ ਸੀਗਾ 1953. ठीक है, एयर इंडिया होया सीगा 1953. ठीक है, JRD टाटा, ठीक है, they nationalized 9 domestic airlines, passed the Air India Air Corporations Act, which nationalized 9 domestic aircrafts. ठीक है, domestic airlines including Air India and Indian Airlines.
ओके, नेक्स्ट हैगा इंडियाज देन लार्जेस्ट बैंक इंपीरियल बैंक ऑफ इंडिया वाज रीनेम्ड एज द स्टेट बैंक ऑफ इंडिया इन 1955। फिर हैगा ਕਮਿਊਨਿਸਟ ਵਾਲੇ ਜਿਹੜੇ ਸੀਗੇ ਕੇਰਲ ਵਾਲੇ, ਠੀਕ ਹੈ। ਸੋ ਉਹਨਾਂ ਨੇ ਇਲੈਕਸ਼ਨ ਜਿੱਤਿਆ ਸੀਗਾ ਤੇ EMS ਨੰਬੂਦਰੀ, ਯਾਦ ਹੈਗਾ ਹੁਣੇ ਆਪਾਂ ਪੜਿਆ ਸੀਗਾ EMS ਨੰਬੂਦਰੀ, ਠੀਕ ਹੈ, ਤੇ ਉਹ ਪਹਿਲੇ ਚੀਫ ਮਿਨਿਸਟਰ ਬਣੇ ਸੀਗੇ ਕੇਰਲ ਦੇ। ਲਾਸਟ ਹੈਗਾ ਗੋਆ, ਠੀਕ ਹੈ, ਤੇ 1961 ਐਸ ਅ ਰਿਜ਼ਲਟ ਆਫ ਆਪਰੇਸ਼ਨ ਵਿਜੇ, ठीक है, एज ए रिजल्ट ऑफ ऑपरेशन विजय। यस नीरज, यस। SBI 1955, यस। आज सारा शेड्यूल खराब हो गया आज। 14th क्वेश्चन, द रैडक्लिफ कमिटी वाज अपॉइंटेड टू, ठीक है, रैडक्लिफ कमिटी का की पर्पस सीगा टू सॉल्व द प्रॉब्लम्स ऑफ माइनॉरिटीज, टू गिव इफेक्ट टू द इंडिपेंडेंस बिल, delimit the boundaries between India and Pakistan, and last है inquire into riots in eastern Bengal, East Bengal, ठीक है, to inquire into riots in East Bengal। ओके, रैडक्लिफ तो कुछ याद आ रहा है? रैडक्लिफ तो पढ़िया कुछ, रैडक्लिफ हिस्ट्री च नहीं तो जोग्राफी च पढ़े हुए रैडक्लिफ। चलो ठीक है, ਸੋਲਵ ਦ ਪ੍ਰੋਬਲਮ ਆਫ ਮਾਈਨੋਰਿਟੀਜ਼ ਇਨ ਇੰਡੀਆ, ਇਦਾਂ ਤੇ ਕੁਝ ਨਹੀਂ ਸੀਗਾ, ਠੀਕ ਹੈ, ਇਦਾਂ ਕੁਝ ਨਹੀਂ ਸੀਗਾ। ਹਾਂ ਪਰ ਅਗਸਟ ਆਫਰ ਅਗਸਟ ਆਫਰ ਹੋ ਗਿਆ, ਕ੍ਰਿਪਸ ਹੋ ਗਿਆ, ਕੁਝ ਨਾ ਕੁਝ ਮਾਈਨੋਰਿਟੀਜ਼ ਬਾਰੇ ਉਹ ਗੱਲਬਾਤ ਕਰ ਰਹੇ ਸੀਗੇ। ਫਿਰ ਸਾਡਾ 1935 ਐਕਟ ਹੈਗਾ, ਠੀਕ ਹੈ, ਮਾਈਨੋਰਿਟੀ ਸੈਪਰੇਟ ਇਲੈਕਟੋਰੇਟਸ ਹੋਣੇ ਚਾਹੀਦੇ, ਉਹ ਸਾਰੀਆਂ ਚੀਜ਼ਾਂ ਸੀਗੀਆਂ। ਓਕੇ, ਗਿਵ ਇਫੈਕਟ ਟੂ ਦੀ ਇੰਡੀਪੈਂਡੈਂਸ ਬਿੱਲ ਆ ਨਹੀਂ ਸੀਗਾ, ਠੀਕ ਹੈ। ਰੈਡਕਲਿਫ ਦਾ ਕੀ ਕੰਮ ਸੀਗਾ? ਰੈਡਕਲਿਫ ਲਾਈਨ ਬਣਾਉਣਾ, ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਹੈਗਾ, इंक्लूडिंग वेस्ट पाकिस्तान एंड ईस्ट पाकिस्तान, तो बांग्लादेश का बॉर्डर भी इन्हों का ही है, रैडक्लिफ लाइन, ठीक है। डी लिमिट मतलब बाउंड्रीज को मार्क करना, डिफाइन करना। इंक्वायर इनटू राइट्स इन ईस्ट बंगाल, यदी कमिटी सीगी, ये सच हैगा, यदी एक सैपरेट कमिटी सीगी, ठीक है। ये हैगी है फैमिन इंक्वायरी कमीशन, ठीक है, बंगाल वाली जी सीगी फैमिन इंक्वायरी कमीशन, जो 1943 का जो फैमिन होया सीगा उसको इन्वेस्टिगेट करने ਲਈ, ਤੇ ਵੁੱਡ ਹੈਡ ਕਮਿਸ਼ਨ, ਠੀਕ ਹੈ, ਵੁੱਡ ਹੈਡ ਕਮਿਸ਼ਨ, ਔਰ ਇਹਨੇ ਵੁੱਡ ਹੈਡ ਵਾਲਾ ਹੀ ਕੰਮ ਕੀਤਾ ਸੀਗਾ, ਠੀਕ ਹੈ, ਕਮਿਸ਼ਨ ਵਿੱਚ ਵੁੱਡ ਹੈਡ ਵਾਲਾ ਹੀ ਕੰਮ ਕੀਤਾ ਸੀਗਾ। ਕਹਿੰਦਾ ਕਿ ਜਿਹੜਾ ਇਹ ਫੈਮਿਨ ਹੋਇਆ ਸੀਗਾ, ਠੀਕ ਹੈ, ਇਹ ਸਾਈਕਲੋਨ ਹੋਇਆ ਸੀਗਾ, ਉਹ ਸਾਰੇ ਫੈਕਟਰਸ ਕਰਕੇ ਹੋਇਆ ਸੀਗਾ, ਪਰ ਬ੍ਰਿਟਿਸ਼ ਗਵਰਨਮੈਂਟ ਦੀ ਇਹਦੇ ਵਿੱਚ ਕੋਈ ਰਿਸਪੌਂਸਿਬਿਲਿਟੀ ਨਹੀਂ ਸੀਗੀ। ਇਹ ਕ੍ਰੌਪ ਫੇਲਿਅਰ ਹੋਇਆ ਸੀਗਾ ਤੇ ਡਾਊਨ ਪਲੇਇੰਗ ਦ ਰੋਲ ਆਫ ਬ੍ਰਿਟਿਸ਼ ਵਾਰ ਟਾਈਮ ਪਾਲਿਸੀਜ਼, ਠੀਕ ਹੈ, ਉਸ ਤੇ ਕਰਕੇ ਨਹੀਂ ਹੋਇਆ ਸੀਗਾ। such as the denial of food and boats in coastal areas, prioritization of grain for the military, ठीक है, ਤੇ ਇਹਨਾਂ ਨੂੰ ਹੈਲਪ ਹੀ ਨਹੀਂ ਕੀਤੀ ਸੀਗੀ, ਉਹ ਉਸ ਐਸਪੈਕਟ ਨੂੰ ਇਸਨੇ ਓਵਰਲੁੱਕ ਕਰਤਾ, ਠੀਕ ਹੈ। ਤੇ ਆ ਹੈਗਾ ਵੁੱਡ ਹੈਡ ਕਮਿਸ਼ਨ, ਇੰਪੋਰਟੈਂਟ ਹੈਗਾ, ਕਾਫੀ ਇੰਪੋਰਟੈਂਟ ਹੋ ਜਾਂਦਾ ਹੈਗਾ, ਠੀਕ ਹੈ। ਬੰਗਾਲ ਫੈਮਿਨ ਵਿੱਚ ਕਿੰਨੇ 3 ਮਿਲੀਅਨ ਪੀਪਲ ਡਾਈਡ, ਠੀਕ ਹੈ, 30 ਲੱਖ ਪੀਪਲ ਡਾਈਡ ਇਨ ਬੰਗਾਲ ਫੈਮਿਨ, ਇੱਕ ਮੈਨ ਮੇਡ ਡਿਜ਼ਾਸਟਰ ਸੀਗਾ। ਓਕੇ, ਨੈਕਸਟ ਹੈਗਾ ਮੈਕੈਨਿਜ਼ਮ ਟੂ ਗਿਵ ਇਫੈਕਟ ਟੂ ਦੀ ਇੰਡੀਅਨ ਇੰਡੀਪੈਂਡੈਂਸ ਐਕਟ, ਠੀਕ ਹੈ। ਹੁਣ ਇੰਡੀਪੈਂਡੈਂਸ ਐਕਟ ਹੋ ਗਿਆ 1947, ਹੁਣ ਪਾਰਟੀਸ਼ਨ ਹੋਏਗੀ, ਠੀਕ ਹੈ, ਤੇ ਹੁਣ ਪਾਰਟੀਸ਼ਨ ਹੋਏਗੀ ਤੇ ਫਿਰ ਇੰਡੀਆ ਤੇ ਪਾਕਿਸਤਾਨ ਦਾ ਬਟਵਾਰਾ ਹੋਏਗਾ, ਤੇ ਹੁਣ ਡਿਸਾਈਡ ਕਰਨਾ ਹੈ ਕਿ ਕਿਹਦੇ ਕੋਲ ਕਿੰਨੀ ਐਸੈਟਸ ਜਾਣਗੇ, ਕਿੰਨੀ ਫੌਜ ਜਾਏਗੀ, ਕਿਹੜਾ ਜੋਗ੍ਰਾਫੀ ਜਾਏਗਾ, ਕਿਹੜੀ ਮਤਲਬ ਉਹ ਸਾਰੀ ਚੀਜ਼ਾਂ ਹੁਣ ਡਿਫਾਈਨ ਕਰਨੀ ਸੀਗੀ, ਠੀਕ ਹੈ। ਤੇ ਉਸ ਦੇ ਲਈ ਸੀਗੀ ਇੱਕ ਪਾਰਟੀਸ਼ਨ ਕਾਉਂਸਲ, ਉਸ ਦੇ ਮੈਂਬਰ ਸੀਗੇ, ਚੇਅਰਪਰਸਨ ਸੀਗੇ ਮਾਊਂਟਬੈਟਨ ਐਂਡ ਇੰਕਲੂਡਡ जवाहर लाल नेहरू, वल्लभ भाई पटेल एंड मोहम्मद अली जिन्ना, ठीक है, उसके मैंबर सीगे, ठीक है। सो डिवीजन ऑफ एसेट्स, जिदा गवर्नमेंट एसेट्स, आर्म्ड फोर्सेस, रेलवेज, ये सारिया चीज़ों का डिवीजन इंक्लूडिंग फर्नीचर एंड एडमिनिस्ट्रेटिव सैपरेशन, ठीक है। ओवरसॉ द ट्रांसफर ऑफ सिविल सर्वेंट्स, तो आ सारी चीज़ों की कितना ट्रांसफर होएगा, की मैकेनिज्म होएगा, उसके लिए सीगा। Last question, who among the following was associated as secretary with the Hindu female school, ठीक है, Hindu female school which later came to be known as Bethune female school? Annie Besant, Debendranath Tagore,
ईश्वर चंद्र विद्यासागर, सरोजनी नायडू। ठीक है, सो द आंसर इज देवेंद्रनाथ, सॉरी, द आंसर इज ईश्वर चंद्र विद्यासागर। ठीक है, ईश्वर चंद्र विद्यासागर। ठीक है। ठीक है, ਤੇ ਇਸ ਨੂੰ ਬੈਥਿਊਨ ਫੀਮੇਲ ਸਕੂਲ ਕਹਿੰਦੇ ਸੀਗੇ, ਬੈਥਿਊਨ ਫੀਮੇਲ ਸਕੂਲ। ਇਵੈਂਚੁਅਲੀ ਦਿਸ ਬਿਕੇਮ ਬੈਥਿਊਨ ਕਾਲਜ ਇਨ 1879 ਤੇ ਇਟ ਵਾਸ ਨੇਮਡ ਆਫਟਰ ਬੈਥਿਊਨ। ਠੀਕ ਹੈ, ਬੈਥਿਊਨ ਹੂ ਵਾਸ ਅ ਬੈਰਿਸਟਰ, ਇੱਕ ਲਾਇਰ ਸੀਗਾ। ਉਹ ਬਹੁਤ ਉਹਨੂੰ ਇੰਟਰਸਟ ਸੀਗਾ ਕਿ ਵੂਮਨ ਐਜੂਕੇਸ਼ਨ ਤੇ ਫੋਕਸ ਕਰਨਾ ਹੈਗਾ। ਠੀਕ ਹੈ, ਤੇ ਉਸ ਦੇ ਲਈ ਆ ਸੀਗੇ। ਠੀਕ ਹੈ, ਤੇ ਉਹਨਾਂ ਦੇ ਆਨਰ ਵਿੱਚ ਇਸ ਸਕੂਲ ਦਾ ਨਾਮ ਬੈਥਿਊਨ ਸਕੂਲ, ਬੈਥਿਊਨ ਕਾਲਜ ਰੱਖਿਆ ਗਿਆ ਸੀਗਾ। ਚਲੋ ਠੀਕ ਹੈ, ਫਿਰ ਅੱਜ ਦਾ ਆਪਣਾ ਸੈਸ਼ਨ ਇੱਧਰ ਹੀ ਕਲੋਜ਼ ਕਰਦੇ ਆ। ਠੀਕ ਹੈ, ਅੱਜ ਦਾ ਸੈਸ਼ਨ ਇੱਥੇ ਹੀ ਕਲੋਜ਼ ਕਰਦੇ ਆ। ਇਹ ਆਪਣਾ ਰਿਵੀਜ਼ਨ ਬੈਚ ਹੈਗਾ ਜਿਹੜਾ ਚੱਲ ਰਿਹਾ ਹੈਗਾ, ਐਂਡ ਇਹ ਸਾਡਾ ਆਰੰਭ ਬੈਚ ਹੈਗਾ। ਠੀਕ ਹੈ, ਆਰੰਭ ਬੈਚ ਸਾਡਾ ਫਾਊਂਡੇਸ਼ਨ ਬੈਚ ਜਿਹੜਾ ਹੈਗਾ ਹੈਗਾ। ਓਕੇ, ਤੇ ਮੰਡੇ ਤੋਂ ਆਪਾਂ ਮੈਡੀਵਲ ਹਿਸਟਰੀ ਸਟਾਰਟ ਕਰਨੀ ਹੈ। ਠੀਕ ਹੈ, ਤੇ ਮੰਡੇ ਤੋਂ ਕਰਾਂਗੇ, ਤੇ ਬਸ ਆਹੀ ਹੈਗਾ। ਚਲੋ ਠੀਕ ਹੈ, ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।